पंज प्याले पंज पीर छठम पीर बैठा गुर पारी अर्जन काया पलट के मूर्त नर गोविंद सवारी चली पीढ़ी सोडियां रूप दिखावन वारो वारी दल भंजन गुर सूरमा बड जोदा बहु पर उपकार धन धन गुरु हर गोबिंद महाराज जी मेरी पीरी दे मालक धन धन गुरु हर गोबिंद महाराज जी परम सत्कार योग सतगुरां दी साजी और निवाजी गुरु रूप गुरु खालसा सतसंग जी जिन्नी भी संगत सरवरे कैनात वाली है दो जहान समुची मनुखता दे अवतार जुग जुग अटल धन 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 साहब श्री गुरु हर गोबिंद महाराज दे पावन दिहाड़े मेरी पीरी दे दिवस नूं मनाउंदे होए अकाल तख्त दी जो अज रचना दा दिन पहले दिन जिदन अकाल तख्त साहब की रचना हुई वो दिन नूं मुख रखदे होए मनाउंदे होए आपां सारे इकत्र होए आप जी गुरु महाराज के चरणों में बैठ के गुरु संगत सुभायमन हो के गुरु जस सरवण करके अपने समय और श्वासों नूं लेखे विच ला रहे हो फतेह की सांझ पाओ फतेह बुलाओ जी वाहिगुरु जी का खालसा वाहिगुरु जी की फतेह। महाराज की फतेह इन्नी महंगी है जदों कोई फतेह का जवाब दे आपां कुछ करते नहीं सकते ज़्यादा उदों हाथ जोड़ के बुला देनी चाहिए। महाराज के चरणों से हाजरी लगती सतसंग जी इस करके गुरु हर गोबिंद महाराज जी का अज मीरी पीरी दिवस कल का सी अज अकाल तख्त की रचना का दिन है जिस दिन श्री अकाल तख्त साहब की अकाल बुंगे की रचना की गई। इस करके एक दिन की कथा का समागम रखा कि दोवें विचार मीरी पीरी दिवस की और अकाल तख्त की रचना की कीतियां जाणगियां। सो आपां सारयां नूं हुण अपनियां मनोबिरतियां नूं कागर करके गुरु इतिहास नाल गुरु दे विचार नाल जुड़ना है जिन्ने तों पूरा पूरा लाहा प्राप्त करना है। मीरी पीरी दिवस दा मतलब की है मीरी और पीरी ये गुरु दे इतिहास सुन के आपां नूं पता लगना अकाल तख्त की रचना का इन्ना कु पता अकाल तख्त की रचना हुई किवें हुई उनका मतलब की है अकाल तख्त का वो गुरु की विचार इतिहास की विचार सुन के पता लगता। गुरु हर गोबिंद महाराज की 11 साल की उम्र सी जदों धन धन गुरु अर्जन देव महाराज नूं तत्ती तवी ते बिठा के सीस चे गर्म रेत पा के उबलदी देग विच उबाले खादे तत्ती तवी ते बिठा के सीस चे गर्म रेत पाया ते सीए दे के शहीद किया गया। महाराज गुरु हर गोबिंद महाराज ने प्रण किया कि असी अपने गुरु पिता जिहड़े बड़े शांति दे पुंज सी शांति दे पुंज सी बाणी के बहुत धन धन गुरु अर्जन देव महाराज जालमां ने तुरकस ये जिहड़े हाकमां ने जुल्म की हद ही कर दिती है इन्ना जुल्म सतगुर मेरे इन्ने शांति दे पुंज कुछ नहीं कहिंदे
ये जरूर कहिंदे ने तेरा किया मीठा लागे हर नाम पदार्थ नानक मंग, पर मेरे गुरु पिता जी इन्ने शांत ने तत्ती तवी ते भी बैठ के कालपुर का शुकराना कर उबल दी देग विच भी बैठ के हद होगी शांति दी, हुण शांति नहीं रखनी है। पंज पातशाहियों ने शांति रख के दिखाया जीवन, सानू जीवन जांच दसी है, पर हुण शांति नहीं है। सतसंग जी शांति शांति करी जाइए, पहला शांति रखनी है। जो फिर अगला सारे हिलियां तो पानी टपा दे, फिर महाराज ने सानू हुक्म किया दसवें पातशाह ने शास्त्र चुक लेना जायज है, नजायज नहीं है। फिर अस कृपान खंडो खड़क तबक तुब कर पीर, सहब सरोई सह थी यह हमारे पीर। फिर ये दसदा है भी बेन साफा किवें करीदा हुंदा है, जुल्म किवें दा ढाईदा हुंदा है। फिर जुल्म दा खात्मा ये कर दी है, ये भगवती फिर प्रगट हुंदी है। इस करके सतसंग जी महाराज ने प्रण करता 11 साल की उम्र च, जब तक असी अपने पिता की शहादत बदला नहीं लेंदे, सानू जिवें वड्डे पापी नू दोष लगता एडा दोष लगे। ये महाराज ने संगत विच कहा सी। इस करके सतसंग जी फिर उस तो बाद माता गंगा जी अक्षर महल सी गुरु अर्जन देव महाराज धीरज दित्ती बाबा बुढ़ा जी ने, जिहड़े ब्रह्म ज्ञानी गुरसिख सी। जिहड़ी कन्न भरन दी बीमारी शुरू तो ही चलती आती पी है, अज भी भरते हैं लोग, पर उनका कुछ नहीं विगड़ना, कन्न भरन वाले का कुछ रहना नहीं गा। फिर गुरु घर दी जिहड़े बाणी पढ़ने वाले ने कन्नां नूं हत्थ ला लैंदे ने भी होर तां कर ले, भी गुरु घर दे भी लोग करदे, कमाल दी गल है। कित्थे भला होएगा इहनां दा, डर है ही नहीं है। फिर कहिंदे सी किहदा माड़ा नहीं कीता, वो तो समा ही दसदा हुंदा। कन्न भरते कि माता गंगा दे तुहाडे साहिबजादे ने प्रण कर लिया संगत दे विच, ये आवाज़ ये खबर सरकारे भी पहुँच सकती है। जिन्होंने तुहाडे जिहड़े स्वामी सी गुरु अर्जन देव महाराज, उन्होंने इन्ने तसीहे दिते, सीए दे के शहीद किया गया, इन्हां दे कोल ना कोई फौज, ना इन्हां दे कोल कोई शास्त्र, ते मुकाबला किवें कर लैणगे। ज़्यादा वैर वधेगा सरकार नाल। चंदू दीवान है बादशाह दा, वो ज़्यादा जे पता लग्या होर वैर वधेगा। ये मसंदा ने कन्न भरे सी माता जी दे। जो माता जी ने कहा, माता जी तुसी समझाओ, जो गुरु हरगोबिंद महाराज शाम नूं आउंदे ने ते माता गंगा जी कहिंदे ने लाल जी तुसी ये जिहड़ा प्रण कीता है संगत दे विच, तुहानूं पता वह पापी जालम उन्हां दा तेज किन्ना है, जोर किन्ना है, वैर वध जाएगा होर। कहिंदे माता जी तुसी ये डरपोक मसंदां दी गल्लां विच ना आओ। साडा गुरु नानक रख है, गुरु साहब सहाई ने साडे, तुहानूं चिंता करन दी लोड़ नहीं है। फिर पिता तो बाद एक रसम हुंदी सतसंग जी, जिहड़े वड्डे पुत्तर नूं कीती जांदी पग, पग दी रसम। छेवें पातशाह महाराज नूं ओह रसम करन वास्ते सहेली माला लै के आए
ਜਿਵੇਂ ਦੂਜੇ ਗੁਰੂ ਸਾਹਿਬਾਨ ਨੂੰ ਦਿੱਤੀ ਜਾਂਦੀ ਸੀ ਗੁਰਤਾ ਗੱਦੀ ਵੇਲੇ। ਛੇਵੇਂ ਪਾਤਸ਼ਾਹ ਨੇ ਜਦੋਂ ਦੇਖਿਆ ਸਹਿਲੀ ਮਾਲਾ ਅਤੇ ਹੱਸ ਪਏ ਮਹਾਰਾਜ, ਹੱਸ ਕੇ ਕਹਿੰਦੇ ਨੇ ਇਹਨੂੰ ਤੋਸ਼ੋਖਾਨੇ ਵਿੱਚ ਰੱਖ ਦਿਉ, ਹੁਣ ਇਹਦਾ ਸਮਾਂ ਨਹੀਂ ਹੈ, ਹੁਣ ਇਹਦਾ ਸਮਾਂ ਨਹੀਂ ਹੈ। ਹੁਣ ਅਸੀਂ ਜਿਹੜਾ ਜ਼ੁਲਮ ਕਰਨ ਵਾਲਾ ਹੈ, ਜ਼ੁਲਮੀ ਨੂੰ ਕਰੜਾ ਜਵਾਬ ਦੇਣਾ, ਕਰੜਾ ਮੂੰਹ ਭੰਨਣਾ, ਮੂੰਹ ਫੇਰਨਾ ਹੁਣ ਉਹਦਾ। ਇਸ ਕਰਕੇ ਹੁਣ ਅਸੀਂ ਸ਼ਾਸਤਰ ਪਹਿਨਾਂਗੇ, ਨਾ ਕਿ ਸਹਿਲੀ ਮਾਲਾ। ਦਸਤਾਰ ਸਜਾਵਾਂਗੇ, ਸ਼ਾਸਤਰ ਪਹਿਨਾਂਗੇ। ਬੜੇ ਬ੍ਰਹਮ ਗਿਆਨੀ ਗੁਰਸਿੱਖ ਖੁਸ਼ ਹੋਏ। ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਤਾਂ ਇਸ ਤਰ੍ਹਾਂ ਹੀ ਕੀਤਾ ਸੀ, ਬਾਕੀ ਜਿਵੇਂ ਤੁਹਾਡੀ ਰਜਾ। ਭਾਵੇਂ ਇੰਨੇ ਵੱਡੇ ਸ਼ਰਧਾਲੂ, ਇੰਨੇ ਵੱਡੇ ਗੁਰਸਿੱਖ ਸੀ, ਪਰ ਗੁਰੂ ਅੱਗੇ ਤਾਂ ਫਿਰ ਹੱਥ ਹੀ ਜੋੜਨੇ ਨੇ ਨਾ। ਉਮਰ ਵੀ ਭਾਵੇਂ ਬਹੁਤ ਜ਼ਿਆਦਾ ਸੀ, ਗੁਰੂ ਮਹਾਰਾਜ ਜੀ ਸਤਿਕਾਰ ਕਰਦੇ ਸੀ, ਪਰ ਮਹਾਰਾਜ ਕਹਿਣ ਲੱਗੇ ਬਾਬਾ ਜੀ ਜੇ ਗੱਲ ਹੈ ਲਿਆਓ। ਸਹਿਲੀ ਮਾਲਾ ਉਹ ਲਿਆਂਦੀ ਗਈ, ਇੱਕ ਵਾਰੀ ਫਿਰ ਦੇਖ ਕੇ ਉਹਦੇ ਵੱਲ ਥੱਕ ਕੇ ਨਜ਼ਰ, ਕਈਆਂ ਨੇ ਸੋਢੀ ਚਮਤਕਾਰ ਵਿੱਚ ਲਿਖਿਆ ਕਿ ਨਮਸਕਾਰ ਕੀਤੀ ਮਾਰ, ਕਹਿੰਦੇ ਹੁਣ ਲੈ ਜਾਓ ਤੋਸ਼ੇ ਖਾਨੇ ਵਿੱਚ ਰੱਖ ਦਿਓ। ਬਾਬਾ ਜੀ ਹੁਣ ਇਹ ਟਾਈਮ ਨਹੀਂ ਹੈ। ਸਤ ਬਚਨ ਮਹਾਰਾਜ, ਜਿਵੇਂ ਤੁਹਾਡੀ ਇੱਛਾ ਹੋਵੇ ਉਵੇਂ ਤੁਸੀਂ ਕਰੋ। ਬਾਬਾ ਜੀ ਸੰਗਤ ਵਿੱਚ ਐਲਾਨ ਕਰ ਦਿਓ, ਪਹਿਲਾਂ ਧਨ ਪਦਾਰਥ ਸੰਗਤ ਲੈ ਕੇ ਆਉਂਦੀ ਸੀ। ਸਤਸੰਗ ਜੀ ਗੁਰੂ ਨਾਲ ਪਿਆਰ ਬੜਾ ਸੀ ਸੰਗਤ ਦਾ, ਆਪਣਾ ਤਾਂ ਪਿਆਰ ਹੁਣ ਬਹੁਤ ਘੱਟ ਗਿਆ, ਹੋਏਗਾ ਵੀ ਗੁਰਸਿੱਖਾਂ ਸੰਗਤਾਂ ਦਾ, ਪਰ ਉਸ ਟਾਈਮ 'ਚ ਮਹਾਰਾਜ ਵਾਸਤੇ 60,000 ਦੇ ਕੱਪੜੇ ਤਿਆਰ ਹੁੰਦੇ ਸੀ, ਸੰਗਤ ਫਰੀ ਸੇਵਾ ਵਿੱਚ ਲੈ ਕੇ ਆਉਂਦੀ ਸੀ। ਪੱਟੀ ਦੇ ਦਸ਼ਾਲੇ ਜਿਹੜੇ ਬਾਬਾ ਬਿਧੀ ਚੰਦ ਲੈ ਕੇ ਆਏ ਸੀ ਨਾ, ਉਸ ਵਕਤ 60,000 ਦੇ ਤਿਆਰ ਹੋਏ ਸੀ। 60 ਕਰੋੜ ਮੁਕਾਬਲਾ ਨਹੀਂ ਕਰ ਸਕਦਾ। ਲਿਆਉਂਦੇ ਸੀ ਰੁਮਾਲਾ 200 ਰੁਪਏ ਵਾਲਾ, 500 ਵਾਲਾ, ਕਹਿੰਦੇ ਐਵੇਂ ਦੀ ਨਾ ਗੱਲ ਕਰਿਆ ਕਰੋ, ਕੀ ਕਰੀਏ ਫਿਰ ਹੁਣ, ਸਾਡੇ ਗੁਰੂ ਦੀ ਇਨਸਲਟ ਹੁੰਦੀ ਕੀ, ਅਸੀਂ ਹੁਣ ਦਿਹਾੜੀਆਂ ਕਰਨ ਵਾਲੇ ਵੀ ਇੰਨੇ ਹੋ ਗਏ ਹਾਂ ਵੀ ਅਸੀਂ ਇੱਕ ਮਹਾਰਾਜ ਦਾ 5,000 ਦਾ ਰੁਮਾਲਾ ਨਹੀਂ ਲੈ ਸਕਦੇ। ਦੁਨਿਆਵੀ ਜਾਂ ਸੂਟ ਲੈਣਾ ਹੋਵੇ ਤਾਂ ਅਸੀਂ ਲਾ ਦਿੰਦੇ ਇੰਨੇ ਪੈਸੇ। ਮਹਾਰਾਜ ਸੱਚੀ ਸਰਕਾਰ 10 ਪਾਤਸ਼ਾਹ ਜੀ ਜੋਤ ਨੇ ਲੈਣਾ। ਹਾਂ ਸਿੱਖ ਕੋਲ ਕੋਈ ਮਜਬੂਰੀ ਹੈ, ਕਮੀ ਹੈ ਪੈਸੇ ਦੀ, ਉਹ ਲੈ ਦੀ ਗੱਲ ਹੈ, ਸਮਾਂ ਵਿਚਾਰ ਲਏ। ਪਰ ਜੇ ਹੈ ਮਹਾਰਾਜ ਨੇ ਸਭ ਕੁਛ ਦਿੱਤਾ ਹੈ ਤਾਂ ਮਹਾਰਾਜ ਦੇ ਬਸਤਰ ਉਵੇਂ ਤਿਆਰ ਕਰਿਆ ਕਰੋ ਵਧੀਆ। ਇੰਨੇ ਨੇ ਕੀਮਤੀ ਮਹਾਰਾਜ ਵਾਸਤੇ ਬਸਤਰ ਆਉਂਦੇ ਸੀ ਸਤਸੰਗ ਦੀ। ਮਹਾਰਾਜ ਕਹਿਣ ਲੱਗੇ ਹੁਣ ਕੋਈ ਧਨ ਪਦਾਰਥ ਨਹੀਂ, ਹੁਣ ਸਾਡੀ ਉਹਦੇ 'ਤੇ ਜ਼ਿਆਦਾ ਖੁਸ਼ੀ ਹੋਏ ਕਰੇਗੀ ਜਿਹੜਾ ਸ਼ਾਸਤਰ ਘੋੜਾ ਅਤੇ ਜਵਾਨ ਪੁੱਤਰ ਪਾਲ ਕੇ ਸਾਨੂੰ ਸੇਵਾ ਕਰਦੇ ਕਰੇਗਾ, ਉਹਦੇ 'ਤੇ ਸਾਡੀ ਵਿਸ਼ੇਸ਼ ਕਰਕੇ ਖੁਸ਼ੀ ਹੋਏਗੀ। ਫਿਰ ਮਾਮਾ ਸੁੱਖ ਦੀ ਹੁੰਦੀਆਂ ਸੀ, 2 ਹੋਣਗੇ, ਇੱਕ ਮੇਰਾ 6ਵੇਂ ਪਾਤਸ਼ਾਹ ਦਾ, ਇੱਕ ਮੇਰੇ ਘਰ ਰਹੇਗਾ, 4 ਹੋਣਗੇ, 2 ਮੇਰੇ ਗੁਰੂ ਘਰ ਜਾਣਗੇ। ਆ ਸੰਪਰਦਾ ਚੱਲਦੀ ਪਈ ਨਾ ਗੁਰੂ ਘਰਾਂ ਦੇ ਵਿੱਚ ਅਜੇ ਵੀ। ਜਦੋਂ ਅਸੀਂ ਤੁਹਾਨੂੰ ਦੱਸਦੇ ਹਾਂ ਨਾਨਕਸਰ ਉੱਥੇ ਗਏ, ਉਦੋਂ ਉਹਨਾਂ ਨੂੰ ਦੱਸਿਆ ਸੀ 2 ਪਚੰਗੀ ਬਿਲਕੁਲ ਛੋਟੇ ਬਾਬਾ ਜੀ ਮਹਾਂਪੁਰਸ਼ਾਂ ਨੇ ਆਪ ਪਾਲੇ, ਬਿਲਕੁਲ ਬਚਪਨ 'ਚ ਵੀ, ਬਿਲਕੁਲ ਜਿਵੇਂ ਤੁਰਨਾ ਵੀ ਨਹੀਂ ਆਉਂਦਾ ਅਜੇ। ਇਸ ਕਰਕੇ ਚੜਾਉਂਦੇ ਆਏ ਨੇ ਇੱਥੇ ਆਪਣੇ ਗੁਰਦੁਆਰਾ ਪੈਂਦਾ ਦੁਖਨਿਵਾਰ ਸਾਹਿਬ ਦਿਨ, ਆਪਣਾ ਰੋਡ ਜਿਹੜਾ ਰਾਜਪੁਰੇ ਨੂੰ ਜਾੜਿਆ ਮੋਤੀਬਾ, ਸੰਤ ਬਾਬਾ ਅਮਰੀਕ ਸਿੰਘ ਕਾਰ ਸਾਹਿਬ ਜਦੋਂ ਨਾਮ ਜਪਾਉਂਦੇ 3 ਤੋਂ 5 ਸਵੇਰੇ ਅੰਮ੍ਰਿਤ, ਹੁਣ ਵੀ ਉਹੀ ਜਪਾਉਂਦੇ ਨੇ, ਉਦੋਂ ਜਾਂਦੇ ਹੁੰਦੇ ਸੀ 2 ਛੋਟੇ ਛੋਟੇ ਬੱਚੇ 10-12 ਸਾਲ ਦੇ, ਕਹਿੰਦੇ ਇਹ ਕਿੱਥੋਂ ਆਏ ਨੇ, ਕਹਿੰਦੇ ਸੰਧ ਸ਼ਪੇਦੋਂ ਹਰਿਆਣੇ ਦੇ, ਉਹਨਾਂ ਨੇ ਚੜ੍ਹਾਏ ਨੇ, ਗੂੰਗੇ ਸੀ, ਕਹਿੰਦੇ ਬੋਲਣ ਲਾ ਤੇ ਮਹਾਂਪੁਰਸ਼ਾਂ ਕਿਰਪਾ ਮਹਾਰਾਜ ਦੀ ਵਰਦੀ। ਫਿਰ ਮਾਤਾਵਾਂ 1 ਪੁੱਤਰ 2 ਪੁੱਤਰ ਚੜਾਉਂਦੀਆਂ ਨੇ, ਘੋੜੇ ਐ ਪਾਲਦੇ ਨੇ ਜਿਵੇਂ ਇੰਨੀ ਤਵੱਜੋ ਦੇ ਨਾਲ ਵੀ ਮੇਰੇ ਪਾਤਸ਼ਾਹ ਘੋੜੇ 'ਤੇ ਸਵਾਰੀ ਕਰਨਗੇ, ਮੱਖਣ ਚਾਰ ਚਾਰ ਕੇ
ਘੋੜਿਆਂ ਨੂੰ ਤਿਆਰ। ਇੰਨੀ ਭਾਵਨਾ ਹੁੰਦੀ ਸੰਗਤਾਂ ਨੇ, ਐਵੇਂ ਨਹੀਂ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਹੁੰਦੀਆਂ। ਆਪ ਗਵਾਈਏ ਤਾਂ ਸਹੁ ਪਾਈਏ, ਔਰ ਕੈਸੀ ਚਤੁਰਾਈ, ਗਾਉਣਾ ਪੈਂਦਾ ਪਾਪ ਫਿਰ ਗੁਰੂ ਮਹਾਰਾਜ ਦੀ ਖੁਸ਼ੀ ਮਿਲਦੀ। ਘੋੜੇ ਆਉਂਦੇ, ਬੜੇ ਬੜੇ ਸ਼ਾਸਤਰ ਆਉਂਦੇ, ਕੀਮਤੀ ਸ਼ਾਸਤਰ, ਬੜੇ ਬੜੇ ਮਹਿੰਗੇ ਨੇ, ਲੱਖ ਲੱਖ ਰੁਪਏ ਦਾ ਵੀ ਸ਼ਾਸਤਰ ਹੈ ਇੱਕ ਸ੍ਰੀ ਸਾਹਿਬ, ਇੰਨੀ ਇੰਨੀ ਕੀਮਤੀ। ਇਸ ਕਰਕੇ ਸ਼ਾਸਨੀ ਬੜੇ ਬੜੇ ਉਹ ਜਿਹੜੇ ਸ਼ਾਸਤਰ ਕੀਮਤੀ ਤਿਆਰ ਕੀਤੇ ਜਾਂਦੇ, ਮਹਾਰਾਜ ਨੂੰ ਅਰਪਣ ਕੀਤੇ ਜਾਂਦੇ, ਭੇਟਾ ਮਾੜੇ ਖੁਸ਼ ਹੁੰਦੇ, ਖੁਸ਼ੀਆਂ ਦਿੰਦੇ। ਛੇਵੇਂ ਪਾਤਸ਼ਾਹ ਨੇ ਐਲਾਨ ਕੀਤਾ ਸੀ, ਇਹ ਸਾਰੀ ਸੰਗਤ ਨੂੰ ਕਹਿ ਦਿੱਤਾ ਸੀ ਵੀ ਜਿਹਨੇ ਸਾਡੀ ਖੁਸ਼ੀ ਲੈਣੀ। ਮਾਤਾ ਗੰਗਾ ਜੀ ਕਹਿਣ ਲੱਗੇ ਸਾਹਿਬਜ਼ਾਦੇ ਨੂੰ, ਗੁਰੂ ਹਰਗੋਬਿੰਦ ਮਹਾਰਾਜ ਨੂੰ, ਲਾਲ ਜੀ ਤੁਸੀਂ ਸਹੇਲੀ ਵੀ ਨਹੀਂ ਅਪਣਾਈ, ਉਹਦਾ ਵੀ ਤਿਆਗ ਕਰ ਦਿੱਤਾ, ਇਹ ਠੀਕ ਨਹੀਂ। ਮਾਤਾ ਹੁਣ ਟਾਈਮ ਨਹੀਂ ਸਹੇਲੀ ਦਾ, ਤੁਸੀਂ ਚਿੰਤਾ ਨਾ ਕਰੋ, ਗੁਰੂ ਨਾਨਕ ਸਾਡੇ ਰਖਵਾਲੇ ਨੇ, ਇਹ ਮਸੰਦ ਜਿਹੜੇ ਤੁਹਾਡੇ ਕੰਨ ਭਰਦੇ ਨੇ ਨਾ, ਇਹ ਡਰਪੋਕ ਨੇ, ਕੁਛ ਨਹੀਂ ਹੁੰਦਾ, ਤੁਸੀਂ ਚਿੰਤਾ ਨਾ ਕਰੋ। ਫਿਰ ਸਤਸੰਗ ਜੀ, ਗਰੀਬ ਨਵਾਜ਼ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਜਦੋਂ ਐਲਾਨ ਕਰ ਦਿੱਤਾ ਵੀ ਘੋੜੇ ਸ਼ਾਸਤਰ ਲੈ ਕੇ ਆਉਣੇ ਨੇ, ਜਿਹੜੇ ਕਹਿੰਦੇ ਸੀ ਫੌਜ ਨਹੀਂ, ਮਾਰੇ ਕੋਲ ਸ਼ਾਸਤਰ ਨਹੀਂ, ਘੋੜੇ ਨਹੀਂ, ਬਹੁਤ ਇਕੱਠੇ ਹੋ ਗਏ ਘੋੜੇ, ਬੜੇ ਸ਼ਾਸਤਰ ਆ ਗਏ। ਅਤੇ ਸਤਸੰਗ ਜੀ, ਘੋੜੇ ਆ ਗਏ, ਸ਼ਾਸਤਰ ਆ ਗਏ, ਮਾਵਾਂ ਦੇ ਪੁੱਤਰ ਜਵਾਨ ਭਰਤੀ ਹੋ ਗਏ, ਮਹਾਰਾਜ ਦੇ ਸਿੱਖ ਬਣ ਕੇ ਸੇਵਾ ਕਰਨ ਲੱਗ ਗਏ। ਫਿਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਅੰਮ੍ਰਿਤ ਵੇਲੇ ਦਾ ਟਾਈਮ ਸੀ, ਜਿਵੇਂ ਹੁਣ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਵਕਤ ਸੀ। ਮਹਾਰਾਜ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਬਾਬਾ ਬੁੱਢਾ ਜੀ ਨੂੰ, ਬ੍ਰਹਮ ਗਿਆਨੀ ਗੁਰਸਿੱਖ ਭਾਈ ਗੁਰਦਾਸ ਜੀ ਵਰਗਿਆਂ ਨੂੰ, ਹੋਰ ਸੰਗਤ ਨਾਲ ਹੈ ਮਹਾਰਾਜ ਦੇ, ਬਿਲਕੁਲ ਹਰਿਮੰਦਰ ਸਾਹਿਬ ਦੇ ਸਾਹਮਣੇ ਪਹੁੰਚ ਗਏ, ਜਿੱਥੇ ਅਕਾਲ ਤਖਤ ਹੈ ਅੱਜ, ਜਿਹਦਾ ਅੱਜ ਦਿਨ ਹੈ ਅਕਾਲ ਤਖਤ ਦਾ, ਜਿਹੜੀ ਆਪਾਂ ਵਿਚਾਰ ਕਰ ਰਹੇ ਹਾਂ। ਇਹ ਅਕਾਲ ਤਖਤ ਵਾਲੇ ਸਥਾਨ 'ਤੇ ਮਹਾਰਾਜ ਪਹੁੰਚ ਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ, ਮਹਾਰਾਜ ਕਹਿੰਦੇ ਬਾਬਾ ਜੀ ਇੱਥੇ ਥੜਾ ਬਣਵਾਓ, ਥੜਾ ਵੀ ਵਿਸ਼ਾਲ ਹੋਵੇ, ਥੜਾ ਵੀ ਉੱਚਾ ਹੋਵੇ, ਕਿਉਂਕਿ ਤਾਂ ਮਹਾਰਾਜ ਜਾਣਦੇ ਸੀ ਵੀ, ਜਾਣਦੇ ਸੀ ਇੱਥੇ ਕੀ ਕਰਨਾ, ਇਹਨੂੰ ਕੀ ਨਾਮ ਦੇਣਾ। ਉਹਨੂੰ ਪੌੜੀਆਂ ਲਾਈਆਂ ਜਾਣ ਅਕਾਲ ਤਖਤ, ਇਸ ਕਰਕੇ ਜਦੋਂ ਥੜਾ ਤਿਆਰ ਕੀਤਾ ਗਿਆ ਉਹਨੂੰ ਪੌੜੀਆਂ ਲਾਈਆਂ ਗਈਆਂ। ਮਹਾਰਾਜ ਕਹਿਣ ਲੱਗੇ ਜਿੰਨੇ ਸ਼ਾਸਤਰ ਆਏ ਨੇ ਸਾਰੇ ਇੱਥੇ ਲਿਆਓ, ਤੁਸੀਂ ਇਹ ਅਕਾਲ ਤਖਤ ਸਾਹਿਬ 'ਤੇ ਜਾ ਕੇ ਦੇ ਸਕਦੇ ਹੋ, ਅੱਜ ਵੀ ਸ਼ਾਸਤਰ ਨੇ, ਜਿੰਨੇ ਸ਼ਾਸਤਰ ਨੇ ਅਕਾਲ ਤਖਤ 'ਤੇ ਇੱਥੇ ਲਿਆਓ, ਅਜੇ ਨਾਂ ਨਹੀਂ ਰੱਖਿਆ ਮਹਾਰਾਜ ਨੇ, ਥੜੇ 'ਤੇ ਲਿਆਓ, ਇੱਥੇ ਸਾਰੇ ਸ਼ਾਸਤਰ ਆ ਗਏ। ਮਹਾਰਾਜ ਨੇ ਜਿਵੇਂ ਦਸਤਾਰਬੰਦੀ ਦਸਤਾਰ ਸਜਾਈ, ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਤੀਰਾਂ ਦਾ ਪੱਥਾ, ਮਗਰ ਇਹ ਕੰਢ 'ਤੇ ਪਾਇਆ ਜਾਂਦਾ ਹੈ ਤੀਰਾਂ ਦਾ ਪੱਥਾ, ਉਹ ਪਾਇਆ ਮਹਾਰਾਜ ਨੇ, ਮਗਰ ਸ਼ੁਰੂਆਤ ਇੱਥੋਂ ਹੁੰਦੀ ਹੈ ਸ਼ਾਸਤਰ ਪਹਿਨਣ ਦੀ। ਜਦੋਂ ਪੱਥਾ ਪਾ ਲਿਆ ਮਹਾਰਾਜ ਨੇ ਅਤੇ ਮਹਾਰਾਜ ਸੱਜ ਜਾਂਦੇ ਨੇ, ਅਤੇ ਮਹਾਰਾਜ ਨੂੰ ਸ੍ਰੀ ਸਾਹਿਬ ਪਾਈ ਜਾਂਦੀ ਹੈ। ਇਹ ਵੀ ਲਿਖਿਆ ਤੁਹਾਡੇ ਚਮਤਕਾਰ 'ਚ, ਮਹਾਰਾਜ ਨੇ ਆਪ ਪਾਈਆਂ, ਇਹ ਲਿਖਿਆ ਕਿ ਆਪ ਪਾਈਆਂ, ਅਤੇ ਕਈਆਂ ਇਤਿਹਾਸਕਾਰਾਂ ਲਿਖਿਆ ਬਾਬਾ ਬੁੱਢਾ ਜੀ ਨੇ ਆਪ ਪਾਈਆਂ। ਮੰਨ ਲਓ ਪੀਰੀ ਮੀਰੀ, ਕਈ ਕਹਿੰਦੇ ਬਾਬਾ ਬੁੱਢਾ ਜੀ ਨੂੰ ਭੁਲੇਖਾ ਲੱਗ ਗਿਆ ਸੀ, ਏਡੇ ਵੱਡੇ ਬ੍ਰਹਮ ਗਿਆਨੀ ਗੁਰਸਿੱਖ ਭੁਲੇਖਾ ਲੱਗ ਗਿਆ ਸੀ ਉਹ, ਨਹੀਂ ਨਹੀਂ ਇਹ ਗਲਤ ਵਿਚਾਰ ਹੈ, ਉਹ ਸਭ ਜਾਣਦੇ ਸੀ ਬਾਬਾ ਬੁੱਢਾ ਜੀ ਵੀ। ਕਹਿਣ ਤੋਂ ਭਾਵ ਕਿ ਮਹਾਰਾਜ ਜਦੋਂ ਉੱਥੇ ਸਜੇ
ते महाराज ने दो तलवारां पहनियां गुरु हरगोबिंद महाराज ने, एक मीरी दी एक पीरी दी। पुछया महाराज दो क्यों पहनियां ने, एक पहनी जांदी है। मार कहिंदे एक है साडी मीरी दी जिंदे नाल असीं पातशाहियां दीआं पातशाहियां लै लांगे, वड्डियां वड्डियां दी राजियां दीआं पातशाहियां हो लांगे लै लांगे। दूजी साडी मीरी दी वड्डे वड्डे पीरां दी शक्ति वह भी लै लांगे, क्योंकि पीरान पीर ने ना साडे गुरु साहिबान, इंदे दर ते तां करोड़ां ही उंदे सेवक ने। ये तो बनाउन वाला है, राजयां नूं राजा बनाउन वाला है। तुम हो सब राजन के राजा पे आप गरीब निवाजा। ये कल वाला दिन सी जिहड़ियां महाराज ने मीरी पीरी दीआं तलवारां पहनियां सी। सुसाध सिंह जी जदों ये दो तलवारां पहनियां महाराज ने, ते हुक्म कीता कि सारे जिहड़े सिख हन शस्त्रधारी होण, असी आप शास्त्र विद्या देवांगे, आप अभ्यास करावांगे। महाराज आप अभ्यास करवाउंदे शास्त्रां दा, घोड़सवार विद्या दित्ती जांदी, शास्त्र विद्या दित्ती जांदी। महाराज दी बड़ी फौज तैयार हो गई गुरु हरगोबिंद महाराज। हुण मिस्त्री लग के कहिंदे ने जिहड़ी अकाल तख्त साहिब की रचना है, ये छेवें पातशाह ने पहली टाप लाई अपने हथी अकाल तख्त साहिब की। मार कहिंदे वड्डियां वड्डियां सरकारां इत्थे निभ जाण करनगियां। पता ना तुसी संतां दे टाइम ते जोर ला लिया सी रूस इंडिया इंग्लैंड सारिआं दी आर्मी ने इकट्ठा हो के की होया, खदा ही खदा, फिर जित तां खालसे दी हुई है। इस करके महाराज आप इट लाउंदे ने इत्थे, बाबा बुढ़ा जी आप चूना कुटदे ने इत्थे, आप भाई गुरदास ब्रह्म ज्ञानी गुरसिख लगदे ने विच। इस करके ये महाराज ने आप बनाया, जिवें श्री हरिमंदर साहब पंजवें पातशाह बाबा बुढ़ा जी साईं मियाँ मीर जी नींह रखते ने, पंजवें पातशाह इटा फड़ाते ने गुरु अर्जन देव महाराज, ते अकाल तख्त आप छेवें पातशाह महाराज पहली इट लाते ने। रचना हो गई, उच्चा थड़ा तैयार हो गया, सारा तैयार हो गया। इत्थे फिर महाराज इहदा नां रख्या काल बुंगा, अकाल तख्त सर्व उच्च अदालत साडी सुप्रीम कोर्ट सिखां दी, अकाल तख्त। इस तों वड्डी साडी कोई सुप्रीम पावर नहीं, कोई सुप्रीम कोर्ट नहीं, साडी है अकाल तख्त। जदों अकाल तख्त दा हुक्म हुंदा है, जिहड़ा गुरु नानक नूं मन्नदा है उह सिर झुका लिया करे भी सत बचन गुरु हरगोबिंद महाराज का हुक्म है। कोई जथेदार भावें उन्होंने हुक्म लागू करे, पर छेवें पातशाह महाराज का हुक्म है, हरेक सिख इतों किया गया हुक्म झुका लिया करे, सिर झुका लेना चाहिए। बड़े अदूली करते हैं, बड़ी साडे गुरु घर मर्यादा भी नहीं है जी अकाल तख्त दी। बहुता असी कहीए तो कहे नवें आए ने, पता तो है नहीं, ना कोई विचार सुनी ना कोई पढ़ी, बस उनका विरोध कर देना भी ये कोई नवें आए ने, ज्यादा दसन लग गए सानू विचार। भावें थोड़ी थोड़ी करके आप सैट कर रहे उन चीज़ नू, पर एकदम हुण नहीं हो सकती, बहुत अजे होर भी मर्यादा जिहड़ी इत्थे करन वाली है। संगत दा कीता है, होर कीता है, नितनेम दा हो गया, पंज बाणियां दा होर भी जिहड़ी अपनी बैठण दी, इह भी थोड़ी जी अकाल तख्त दी मर्यादा तों उल्ट है, जिहड़ा महाराज उच्चा नहीं बहिणा। खैर महाराज कृपा करन, इह भी इक दिन कृपा करनगे सच्चे पातशाह।
ਸੋ ਸਰਵਉੱਚ ਅਦਾਲਤ ਬਣਾਤੀ ਮਹਾਰਾਜ ਨੇ ਅਕਾਲ ਤਖ਼ਤ। ਇੱਕ ਤਾਂ ਸਿੱਖਾਂ ਦੇ ਫੈਸਲੇ ਹੁਣ ਕਰਨਗੇ ਝਗੜਿਆਂ ਦੇ, ਇੱਥੇ ਫੈਸਲੇ ਕਰਦੇ ਨੇ ਦੋ ਤੇ ਰਾਮ ਦੀਆਂ ਨੇ, ਮਹਾਰਾਜ ਸੁਣਦੇ ਨੇ ਸਾਰਿਆਂ ਦੀ ਗੱਲਾਂ, ਉੱਥੇ ਫੈਸਲਾ ਕਰ ਦਿੰਦੇ ਨੇ ਮਹਾਰਾਜ। ਸਿੱਖ ਨੇ ਕਿਹਦੇ ਕੋਲ ਜਾਣਾ? ਸਿੱਖ ਦੀ ਤਾਂ ਸਰਕਾਰ ਹੀ ਉਹ ਹੈ। ਇਸ ਕਰਕੇ ਮਹਾਰਾਜ ਛੇਵੇਂ ਪਾਤਸ਼ਾਹ, ਆਪਾਂ ਕਹਾਂਗੇ ਅਕਾਲ ਤਖ਼ਤ ਦੇ ਜਥੇਦਾਰ ਕੌਣ ਸੀ ਪਹਿਲੇ? ਅਕਾਲ ਤਖ਼ਤ ਦੇ ਪਹਿਲੇ ਜਥੇਦਾਰ ਭਾਈ ਗੁਰਦਾਸ ਜੀ, ਫਿਰ ਸਤਿਸੰਗ ਜੀ ਦੋ ਨਿਸ਼ਾਨ ਮਹਾਰਾਜ ਨੇ ਲਵਾਏ। ਜਿਹੜੇ ਦੋ ਨਿਸ਼ਾਨ ਜਿਹੜੇ ਉੱਥੇ ਲੱਗੇ ਨੇ, ਇਹ ਗੱਲ ਦਾ ਪ੍ਰਤੀਕ ਨੇ ਮੀਰੀ ਅਤੇ ਪੀਰੀ, ਭਗਤੀ ਅਤੇ ਸ਼ਕਤੀ। ਜਿਵੇਂ ਦੋ ਤਲਵਾਰਾਂ ਪ੍ਰਤੀਕ ਨੇ ਭਗਤੀ ਅਤੇ ਸ਼ਕਤੀ, ਮੀਰੀ ਅਤੇ ਪੀਰੀ, ਅਤੇ ਨਿਸ਼ਾਨ ਸਾਹਿਬ ਵੀ ਇਹ ਗੱਲ ਦਾ ਪ੍ਰਤੀਕ ਨੇ। ਇਸ ਕਰਕੇ ਸਤਿਸੰਗ ਜੀ ਹਰਿਮੰਦਰ ਸਾਹਿਬ ਸ਼ਾਂਤੀ ਦਾ ਘਰ, ਜਿੱਥੇ ਦੋਹਰਾ ਨਹੀਂ ਬੋਲਿਆ ਜਾਂਦਾ, ਜਕਾਰਾ ਨਹੀਂ ਬੋਲਿਆ ਜਾਂਦਾ, ਸਾਹਮਣੇ ਅਕਾਲ ਤਖ਼ਤ ਹੈ। ਹਰਿਮੰਦਰ ਸਾਹਿਬ ਤੋਂ ਸਾਹਮਣੇ ਅਕਾਲ ਤਖ਼ਤ ਸਾਹਿਬ ਦੇ ਦਾ ਉੱਚਾ, ਅਤੇ ਉੱਥੇ ਜਕਾਰਾ ਦੋਹਰਾ ਛੱਡਿਆ ਜਾਂਦਾ। ਇੱਥੇ ਹੀ ਫਿਰ ਮਹਾਰਾਜ ਜਦੋਂ ਸੂਰੇ ਤਿਆਰ ਕਰਦੇ ਨੇ ਸੂਰਬੀਰ, ਇੱਥੇ ਢਾਡੀ ਆਉਂਦਾ ਅਬਦੁੱਲਾ, ਪਹਿਲਾ ਢਾਡੀ। ਢਾਡੀ ਵਾਰਾਂ ਉੱਥੋਂ ਸ਼ੁਰੂ ਹੁੰਦੀਆਂ ਨੇ, ਢਾਡੀ ਵਾਰਾਂ ਗਾਉਣੀਆਂ ਗੁਰੂ ਘਰ ਵਿੱਚ ਉਦੋਂ ਸ਼ੁਰੂ ਹੁੰਦੀਆਂ ਨੇ। ਅਬਦੁੱਲਾ ਢਾਡੀ ਆਇਆ, ਮਹਾਰਾਜ ਨੇ ਰੱਖ ਲਿਆ। ਮਹਾਰਾਜ ਦੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਉਹਦੇ 'ਤੇ ਉਹਨੇ ਵਾਰ ਗਾਈ। ਦੋ ਤਲਵਾਰਾਂ ਵੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇਸ ਕਰਕੇ ਉਹਨੇ ਬੜਾ ਸੋਹਣਾ ਗਾਇਆ ਦੋ ਤਲਵਾਰਾਂ ਦੇ ਸੰਬੰਧ ਵਿੱਚ। ਇੱਧਰ ਮਹਾਰਾਜ ਸੂਰੇ ਤਿਆਰ ਕਰਦੇ ਨੇ, ਇੱਧਰ ਵਾਰਾਂ ਪੜ੍ਹ ਕੇ ਅਬਦੁੱਲਾ। ਜਿਹੜੀ ਵਾਰ ਹੈ ਹਮੇਸ਼ਾ ਜੋਸ਼ 'ਚ ਪੜ੍ਹੀ ਜਾਂਦੀ, ਸੁਣਦੇ ਨਾ ਤੁਸੀਂ, ਵਾਰਾਂ ਸੁਣ ਕੇ ਦੇਖਿਓ, ਨੈੱਟ 'ਤੇ ਸੁਣ ਕੇ ਵੇਖ ਲਿਓ, ਜਿਹੜੇ ਗਾਉਂਦੇ ਨੇ ਢਾਡੀ ਵੀਰ ਵਾਰਾਂ, ਮੋਰਾਂ ਵਾਲੀ ਦੇ ਸੁਣ ਕੇ ਵੇਖ ਲਿਓ, ਇੱਕ ਵਾਰੀ ਸੁਣ ਕੇ ਲੂੰ ਕੰਡੇ ਕੰਡੇ ਹੋ ਜਾਂਦੇ ਨੇ ਸਰੀਰ ਦਾ, ਕੱਲਾ ਕੱਲਾ ਵਾਲ। ਜੋਸ਼ ਭਰ ਜਾਂਦਾ ਸਿੰਘਾਂ ਦੇ ਵਿੱਚ, ਵਾਰ ਜੋਸ਼ ਭਰਨ ਵਾਸਤੇ ਸੀ। ਜਦੋਂ ਵਾਰ ਪੜ੍ਹਦੇ ਨੇ ਢਾਡੀ ਵੀਰ, ਸਿੰਘਾਂ ਵਿੱਚ ਹੋਰ ਦੁੱਗਣਾ ਜੋਸ਼ ਆ ਜਾਂਦਾ, ਲੜਨ ਵਾਸਤੇ ਜੋਸ਼ ਭਰਿਆ ਜਾਂਦਾ। ਇਸ ਕਰਕੇ ਬੜੀਆਂ ਗੱਲਾਂ ਦੇ ਪ੍ਰਤੀਕ ਨੇ ਜਿਹੜੇ ਸਾਨੂੰ ਨਹੀਂ ਪਤਾ, ਪਰ ਆਪਾਂ ਮੇਨ ਜੀ ਵਿਚਾਰ ਥੋੜ੍ਹੀ ਜਿਹੀ ਕੀਤੀ ਹੈ ਅਕਾਲ ਤਖ਼ਤ ਦੀ ਰਚਨਾ 'ਤੇ ਅਤੇ ਮੀਰੀ ਪੀਰੀ ਦਿਵਸ 'ਤੇ, ਅਕਾਲ ਤਖ਼ਤ ਦੀ ਰਚਨਾ ਦੀ ਔਰ ਮੀਰੀ ਪੀਰੀ ਦਿਵਸ ਦੀਆਂ। ਸਮੂਹ ਸੰਗਤਾਂ ਨੂੰ ਦਾਸ ਵੱਲੋਂ ਬੇਅੰਤ ਬੇਅੰਤ ਵਧਾਈਆਂ ਹੋਣ, ਸਾਰੀ ਸੰਗਤ ਨੂੰ ਜੀ ਬਹੁਤ